सतनाम कर्ता पुरुख निर्भो निर्वैर अकाल मूरत अजूनी सैभं गुरु प्रसाद हे प्राणनाथ गोविंदे कृपा निधान जगत गुरु हे संसार ताप हरणे करुणा में सब दुख हरो हे शरण जोग दयाले दीनानाथ मया करो शरीर स्वस्थ खीण समय सिमरंत नानक राम दामोदर माधवे वाहिगुरु जी का खालसा वाहिगुरु जी की फतेह। गुरु साध संग जीओ गुरमत विचारा गुरबाणी विचार आप सेवा पंथी रतन भूषण महंत तीरथ सिंह जी पासों गुनियाना मंडी वाले उन्हां पासों आप सरवन कर रहे सी। इस माहौल विच इस सत्संग विच धन गुरु ग्रंथ साहिब जी महाराज ने जो ख्याल बख्शिश कीते ने वो मैं सेवा दे रूप विच आप जी दी झोली च पाण दी निमाणी कोशिश कर रहे हैं। सानू साड़ी होंद नू अज तक ते विचारकां ने चार हिस्सों विच वंडिया है। प्रथम ते परमात्मा, क्योंकि उस विच असी हैगे आ, वो साड़े विच है तो वो है। फिर इसनू इस तरह वो व्याख्या के रूप में लेंदे ने सूरज। सूरज की किरण है, किरण का प्रकाश है, फिर जिथे प्रकाश है वो है। मैं फिर दोहरावा, सूरज है एक, फिर किरण है दो, फिर किरण का प्रकाश है तीन, फिर जिथे प्रकाश है जो कुछ प्रकाशित तो हो रहे है वो है। परमात्मा है, जीव आत्मा है, मन है, और ये सब कुछ जिथे घटित हो रहे है प्रगट हो रहे है वो ये तन है, वो ये शरीर है, वो ये तन। हुण मैं फिर दोहरावा, सूरज है, किरण है, किरण का प्रकाश है, तो प्रकाश जिथे पै रहा है, जिथे है, जिस तो जिड़ी चीज़ प्रकाशित हो रही है वो है। परमात्मा है, आप सत्संगी हो, तो धन गुरु ग्रंथ साहब ने इस तरह ही ख्याल मैनू दिते ने, क्योंकि सब कुछ गुरबाणी दे चै और पातशाह ने छुपाया कुछ भी नहीं है।
सिर्फ खोलण दी गल है। प्यो दा देखा खोल डिठा खजाना ता मेरे मन पया निदाना। अपने कोल अपनी गल ते कुछ भी नहीं, ये खजाना है। और गजब दी गल है, ये दरवाजे खुले ही ने। जितना कीमती खजाना होंदा छुपा के रखा जाता, बड़े बड़े लॉकर, बड़े बड़े ताले, बड़ी बड़ी सिक्योरिटी, बड़ी बड़ी हिफाजत। कबीर कहते हैं रब तो एक ऐसा खजाना है जितना लुटना है इन्हें लुट लो। रब तो लुटा के ही राजी है, राम नाम की लूट है। लूट सके तो लूट, धन नु कोई लुटे तो कानून है, समाज है, तरह तरह के खतरे ने। तो लुटन वाले नू लुटेरा कहिंदे ने, लुटेरा कहिंदे ने। राम नाम दा जिहड़ा खजाना है, कोई खतरा नहीं, किसी प्रकार दा खतरा नहीं। कोई इस खजाने नू लुट लै उसे नू संत कहिंदे ने। इत्थे राम नू लुटन वाले नू, राम दे खजाने नू लुटन वाले नू लुटेरा नहीं कहिंदे, संत कहिंदे ने, भगत कहिंदे ने। धन दे लुटेरिया नू लुटेरा कहिंदे ने, संपदा दे लुटेरिया नू डाकू कहिंदे ने, डकैत कहिंदे ने। राम दे लुटेरिया नू संत कहिंदे ने, भगत कहिंदे ने, गुरमुख कहिंदे ने, ब्रह्मज्ञानी कहिंदे ने। धन तो जिन्हों जिन्हों को होंदा है छुपा के रखते हैं, किसी को कुछ नहीं पता चलता, कुछ नहीं पता चलता। एक राम धन ऐसा है, राम आप ही आवाज़ा मारदा, मैनु लुट लो लुट लो लुट लो, राम नाम की लूट है। लूट सके तो लूट, फिर पाछे पछताओगे जब प्राण जाएंगे छूट। जिन्ना है लुटना है लुट लो। मनुख दी मानसिक फितरत है, सुभाव है, जिहड़ी चीज़ इसनों मुफत दे च मिल जाए, बिना मेहनत दे मिल जाए, इहदी कदर नहीं करता, कदर नहीं करता। हर चे जूद बरायत देर ना पायत। शेख सादी साहब कहते हैं बिना मेहनत तो जो मिल जाए, बिना पुरशारत तो जो मिल जाए, मनुख उसकी कदर नहीं करता। तो जी किधरे प्राप्त हो जाए तो फिर रखता भी नहीं, एवें ही मिली है, एवें ही गवा छड़ता। यह भी मैं अर्ज करता हूँ। सूरज है, फिर उसकी किरण है, फिर किरण का प्रकाश है, फिर जिथे प्रकाश हो रहा है वो है। परमात्मा है, फिर उसकी किरण है जीव आत्मा। कहो कबीर ए राम की अंश। इसी किरण तो जो प्रकाश हो रहा है वो मन है। और मन दिया सारिया क्रियावां जिथे प्रगट हो रही ने, घटत हो रही ने, इन तन कहते हैं, इनू तन कह। तो मैं फिर दोहरावा, परमात्मा जीव आत्मा मन ते तन। जिथे परमात्मा सूरज रूप दे परम प्रकाश है, उथे जीव आत्मा उस परम प्रकाश दी अंश है। कहो कबीर ए राम की अंश। सूरज निर्लेप है, किरण भी निर्लेप है। ना सूरज मैला आउंदा है, ना किरण मैली आउंदी है। दोवें निर्लेप ने, दोवें निर्लेप ने। परमात्मा तो ये जो जीव आत्मा है, इस तो जो
ਪ੍ਰਕਾਸ਼ਿਤ ਹੋਇਆ ਹੈ ਉਸੇ ਨੂੰ ਮਨ ਕਹਿੰਦੇ ਹਨ, ਉਸੇ ਨੂੰ ਮਨ ਕਹਿੰਦੇ ਹਨ। ਇਹ ਪ੍ਰਕਾਸ਼ ਜਿੱਥੇ ਘਟਿਤ ਹੁੰਦਾ, ਜਿੱਥੇ ਪ੍ਰਗਟ ਹੁੰਦਾ, ਜਿਸ ਨੂੰ ਚਲਾਇਮਾਨ ਕਰਦਾ, ਦ੍ਰਿਸ਼ਮਾਨ ਕਰਦਾ, ਉਸੇ ਨੂੰ ਤਨ ਕਹਿੰਦੇ ਹਨ। ਤਾਂ ਮੈਂ ਅਰਜ਼ ਕਰਾਂ, ਮੂਲ ਰੂਪ ਦੇ ਉੱਤੇ ਸੂਰਜ, ਫਿਰ ਕਿਰਨ ਹੈ, ਫਿਰ ਪ੍ਰਕਾਸ਼ ਹੈ, ਫਿਰ ਜਿੱਥੇ ਪ੍ਰਕਾਸ਼ ਹੋ ਰਿਹਾ ਉਹ ਹੈ। ਉਮੀਦ ਇਹ ਗੱਲ ਪਕੜਦੇ ਚਾਹੀ, ਪਰਮਾਤਮਾ ਹੈ, ਜੀਵ ਆਤਮਾ ਹੈ, ਮਨ ਹੈ, ਇਹ ਤਨ ਹੈ। ਮਨ ਨੂੰ ਫਿਰ ਇੰਝ ਵੀ ਕਿਹਾ, ਮਨ ਤੋਂ ਜੋਤ ਸਰੂਪ ਹੈ। ਆਪਣਾ ਮੂਲ ਪਛਾਣ। ਹੁਣ ਜਿਹੜੀ ਮੂਲ ਗੱਲ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ ਉਹ ਇਹ ਪੰਕਤੀਆਂ ਮੈਂ ਇਹ ਦੋ ਚੁਣੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚੋਂ। ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਿਰਨ ਸੂਰਜ ਦੇ ਚਲੀਨ ਹੋ ਜਾਏ ਤਾਂ ਸੂਰਜ ਹੈ, ਸੂਰਜ ਤੋਂ ਅਲੱਗ ਦਿਖਾਈ ਦੇਵੇ ਤਾਂ ਕਿਰਨ ਹੈ। ਜੀਵ ਆਤਮਾ ਪਰਮਾਤਮਾ ਦੇ ਚਲੀਨ ਹੋ ਜਾਏ ਤਾਂ ਪਰਮਾਤਮਾ ਹੈ, ਪਰਮਾਤਮਾ। ਔਰ ਜਿੰਨੇ ਚਿਰ ਤੱਕ ਨਿਆਰੀ ਦਿਖਾਈ ਦੇ ਰਹੀ ਉਨੇ ਚਿਰ ਤੱਕ ਜੀਵ ਆਤਮਾ, ਜੀਵ ਆਤਮਾ ਹੈ। ਇਹ ਪ੍ਰਕਾਸ਼ ਹੈ, ਇਹ ਸੂਰਜ ਦੀ ਕਿਰਨ ਹੈ, ਪਰਮਾਤਮਾ ਦੀ ਅੰਸ਼। ਮੈਂ ਫਿਰ ਦੁਹਰਾਵਾਂ, ਕਹੋ ਕਬੀਰ ਇਹ ਰਾਮ ਕੀ ਅੰਸ਼। ਪ੍ਰਕਿਰਤੀ ਇੱਕ ਦਿਨ ਤਨ ਨੂੰ, ਮਨ ਨੂੰ, ਇਹਦੇ ਜ਼ੇਰ ਅਸਰ, ਤਨ ਆਉਂਦਾ ਪਹਿਲੇ ਪ੍ਰਕਿਰਤੀ ਦੇ, ਔਰ ਪ੍ਰਕਿਰਤੀ ਤਨ ਨੂੰ ਮਿਟਾ ਦਿੰਦੀ ਹੈ। ਰੋਜ਼ ਰੋਜ਼ ਅਸੀਂ ਮਿਟ ਰਹੇ ਹਾਂ, ਰੋਜ਼ ਰੋਜ਼ ਅਸੀਂ ਘਟ ਰਹੇ ਹਾਂ। ਜੇ ਰੋਜ਼ ਰੋਜ਼ ਅਸੀਂ ਜੀ ਰਹੇ ਹਾਂ ਤਾਂ ਰੋਜ਼ ਰੋਜ਼ ਅਸੀਂ ਮਰ ਰਹੇ ਹਾਂ। ਤੁਸੀਂ ਆਖੋਗੇ ਇਹ ਕੀ ਕਹਿੰਦੇ ਹੋ। ਰੋਜ਼ ਰੋਜ਼ ਜੀ ਰਹੇ ਹਾਂ, ਜੀ ਰਹੇ ਹਾਂ, ਪਰ ਰੋਜ਼ ਰੋਜ਼ ਮਰ ਰਹੇ ਹਾਂ ਕਿਉਂਕਿ ਘਟ ਰਹੇ ਹਾਂ। ਘਟਣਾ ਮਿਟਣਾ ਹੀ ਹੈ, ਔਰ ਕੀ ਹੈ। ਇੱਕ ਮਨੁੱਖ ਨੇ ਚਲੋ 100 ਸਾਲ ਜੀਵਣਾ ਹੈ, ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ, ਇੱਕ ਦਿਨ ਘਟ ਗਿਆ। ਛਿੰਨ ਛਿੰਨ ਔਦ ਬਿਹਾਤ ਹੈ, ਫੂਟੇ ਘਟ ਜਾਓ ਪਾਣੀ। ਸਰੀਰ ਦੋਵਾਂ ਦਿਸ਼ਾਵਾਂ ਵਿੱਚ ਜਾ ਰਿਹਾ, ਰੋਜ਼ ਰੋਜ਼ ਵੱਧ ਰਿਹਾ, ਰੋਜ਼ ਰੋਜ਼ ਘਟ ਰਿਹਾ। ਵਧਣਾ ਘਟਣਾ ਇਕੱਠਾ ਹੀ ਚੱਲ ਰਿਹਾ, ਇਕੱਠਾ ਹੀ ਚੱਲ ਰਿਹਾ। ਦਿਸ ਰਿਹਾ ਤਨ ਵੱਡਾ ਹੋ ਰਿਹਾ, ਹਕੀਕਤ ਵਿੱਚ ਉਮਰ ਘਟ ਰਹੀ ਹੈ, ਘਟ ਰਹੀ ਹੈ, ਘਟ ਰਿਹਾ। ਕਿਉਂਕਿ ਘਟ ਰਿਹਾ ਤਾਂ ਇੱਕ ਦਿਨ ਪ੍ਰਕਿਰਤੀ ਇਸ ਨੂੰ ਮਿਟਾ ਦਿੰਦੀ ਹੈ। ਇਹ ਜਿਹੜਾ ਮਨ ਹੈ ਨਾ, ਇਹ ਨਹੀਂ ਮਿਟਦਾ। ਜੀਵ ਆਤਮਾ ਅਤੇ ਪਰਮਾਤਮਾ ਦੀ ਅੰਸ਼ ਮਿਟਣ ਦਾ ਮਤਲਬ ਹੀ ਨਹੀਂ। ਮਨ ਦੇ ਅੰਦਰ ਜਿਹੜੇ ਵਿਚਾਰ ਚੱਲਦੇ ਨੇ, ਤਾਂ ਵਿਚਾਰਾਂ ਨੂੰ ਕੌਣ ਦੇਖਦਾ ਹੈ? ਜੀਵ ਆਤਮਾ। ਬੰਦਾ ਕਹਿ ਦਿੰਦਾ ਨਾ, ਮੇਰੇ ਵਿਚਾਰ ਨੇ, ਅਤੇ ਜੇ ਵਿਚਾਰ ਨੂੰ ਮਨ ਮੰਨ ਲਈਏ ਤਾਂ ਮਨ ਨੂੰ ਕੌਣ ਦੇਖ ਰਿਹਾ ਜੋ ਕਹਿ ਰਿਹਾ ਮੇਰੇ ਵਿਚਾਰ? ਰਾਤ ਨੂੰ ਜਦ ਤਨ ਸੌ ਜਾਂਦਾ ਤਾਂ ਮਨ ਵੀ ਗੂੜੀ ਨਿੰਦਰਾ ਦੇ ਸੌ ਜਾਂਦਾ, ਜਿਹਨੂੰ ਸੁਖੋਪਤੀ ਕਹਿੰਦੇ ਨੇ, ਸਸ਼ੁਪਤੀ ਕਹਿੰਦੇ ਨੇ। ਅਤੇ ਸਵੇਰੇ ਉੱਠ ਕੇ ਬੰਦਾ ਕਹਿੰਦਾ, ਬੜੀ ਗੂੜੀ ਨੀਂਦ ਆਈ, ਬੜੀ ਗਹਿਰੀ ਨੀਂਦ ਆਈ।
तो तन तो सुन हो गया सी, मन भी सुन हो गया सी। ये बोध किसनों हो रहा है? बड़ी गूढ़ी नींद आई। ये जीव आत्मा नु बोध होंदा, मन ते विश्राम ते चला गया, मन ते सो गया। तार्किक एक इस तरह की तर्क खड़ी करते ने, जीव आत्मा परमात्मा की अंश है, ये सूरज की किरण है, फिर अंदर इतना अंधेरा क्यों है? क्यों अंधेरा है? ये परमात्मा की अंश है, परमात्मा परम आनंद है, ये उसकी अंश है, पर अंदर इतना दुख क्यों है? मैं ये मूल सिद्धांतिक नुकते थोड़े सामने रख रहा, सारी जिंदगी में कर्म कांड च ना लंघ जाए। परमात्मा महारस है, आत्मा उसकी अंश है, महारस है, पर जीवन दे इतनी बेरसी कितों आ गई? ये बेरसी क्यों है? परमात्मा निर्वैर है, जीव आत्मा उसकी अंश है, फिर अंदर इतना वैर विरोध कितों आ गया? क्यों आ गया? परमात्मा भय तो रहत है, जीव आत्मा उसकी अंश है, पर अंदर इतना भय, इतना डर, ये कितों आ गया? ये क्यों आ गया? तो पता है, वाम मार्गियां दे एक तपे तबके ने कह देता, अगर आत्मा है तो ये भी लिपाए मान आती है, वरना किरण दे होंदे हो इतना अंधेरा क्यों है? किरण दे होंदे हो इतना वैर विरोध क्यों है? अगर किरण सूरज दी है, जीव आत्मा परमात्मा दी है, जेड़ा परमात्मा महारस है, तो इतनी बेरसी क्यों है? आप सारे सूझवान बैठे, तर्क बिल्कुल सही है, एवें कोरे जज्बे दे तहत असी नहीं कह सकते, तुसी मुँह रखो मन मुखो। गुरमुखताई तो यह आँदी है, दलील का जवाब दलील नाल दो, विचार का जवाब विचार नाल दो, तर्क का जवाब तर्क नाल दो। उन्हां दी तर्क है, जीव आत्मा नूं निर्लेप कहना बनदा नहीं। फिर पता है वो की कहिंदे ने, कि जे जीव आत्मा भी लिपाए मान हो सकती है, तो फिर परमात्मा नूं भी बेदाग कहना बनदा नहीं। वो इंज कहिंदे ने, वाम मार्ग वो ये कहिंदे ने, जो ना दा एक तबका कोरा नास्तिक हो गया सी, साडा कोई भरोसा नहीं। भरोसा है, जिवें तन मैला होंदा है, मन मैला होंदा है, जीव आत्मा मैली होंदी है, परमात्मा भी बेदाग नहीं, वो भी बेदाग नहीं। दलील उन्हां दी बड़ी प्रबल है, बड़ी प्रबल है। मैं एक दफा फिर दोहरावां, सूरज है, उहदी किरण है, उस तो जो प्रकाश हो रहा है वो है, प्रकाश जिथे पै रहा है वो है, जिस तो प्रकाशित हो रही है वस्तुआं वो ने, उसी प्रकाश नाल वस्तुआं हो रही ने, सारी हलचल है। सूरज एको रुत अनेक, नानक करते के कहते, वैस सारा पलटा तिक सूरज करके, उदी किरणा करके, उदे प्रकाश करके, उदे तेज करके। सूरज परमात्मा, किरण जीव आत्मा, प्रकाश मन, जिथे प्रकाश हो रहा है, जिथे पै रहा है, जिस तो वस्तु प्रकाशित हो रही है, वो ए तन है, वो ए तन है।
ਤਾਰਕਿਕ ਕਹਿੰਦੇ ਨੇ ਤਨ ਦੀ ਮਹਿਲ ਨੂੰ ਦੇਖ ਕੇ ਗੱਲ ਤਾਂ ਸਪਸ਼ਟ ਹੋ ਗਈ, ਮਨ ਵੀ ਮਹਿਲ ਹੈ ਔਰ ਮਨ ਮਹਿਲ ਹੈ, ਐਸਾ ਭਗਤ ਲੋਕ ਮੰਨਦੇ ਨੇ, ਸੰਤ ਵੀ ਮੰਨਦੇ। ਅਤੇ ਜੇ ਮਨ ਮਹਿਲ ਹੈ ਤਾਂ ਫਿਰ ਕਿਰਨ ਵੀ ਮਹਿਲੀ ਹੈ, ਅਤੇ ਜੇ ਕਿਰਨ ਮਹਿਲੀ ਹੈ ਤਾਂ ਸੂਰਜ ਵੀ ਬੇਦਾਗ ਨਹੀਂ ਹੈ, ਗ੍ਰਹਿਣ ਉਸਨੂੰ ਵੀ ਲੱਗਿਆ। ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਸੂਰਜ ਨੂੰ ਉਦਾਹਰਣ ਬਣਾਇਆ ਉਹਨਾਂ ਤਾਰਕਿਕ ਲੋਕਾਂ ਨੇ ਕਹਿ ਦਿੱਤਾ, ਫਿਰ ਇਹ ਵੀ ਕਬੂਲ ਕਰ ਲਓ ਸੂਰਜ ਨੂੰ ਗ੍ਰਹਿਣ ਲੱਗਦਾ, ਸੂਰਜ ਨੂੰ ਗ੍ਰਹਿਣ ਲੱਗਦਾ। ਵਿਸ਼ਾ ਮੈਂ ਤੁਹਾਡੇ ਸਾਹਮਣੇ ਛੇੜਨਾ ਨਹੀਂ ਸੀ, ਪਤਾ ਨਹੀਂ ਇੱਥੇ ਬੈਠੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਨੇ ਖਿਆਲ ਦੇ ਦਿੱਤੇ। ਇਹ ਸੂਰਜ ਵੀ ਬੇਦਾਗ ਨਹੀਂ, ਇਹਨੂੰ ਗ੍ਰਹਿਣ ਲੱਗਦਾ ਲੱਗਦਾ। ਨਿਰਲੇਪ ਹੈ ਪਰਮਾਤਮਾ, ਨਿਰਲੇਪ ਹੈ ਜੀਵਾਤਮਾ, ਕਪੋਲ ਕਲਪਨਾ। ਤਾਂ ਫਿਰ ਮਾਂ ਵਾਮ ਮਾਰ ਗਈਆਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚੱਲਦੀ ਸੀ, ਮਾਸ ਆਮ ਚੱਲਦਾ ਸੀ, ਦੇਵਦਾਸੀਆਂ ਦੀ ਭਰਮਾਰ ਹੋ ਗਈ, ਦੁਰਾਚਾਰ ਆਮ ਚੱਲਦਾ ਸੀ। ਕਹਿੰਦਾ ਜੋ ਕੁਛ ਮਨ ਮੰਨਦਾ ਮੰਗਦਾ ਕਰੋ, ਮੰਦਰ ਵਿੱਚ ਕਰੋ, ਤਾਂ ਕਿ ਆਖੋ, ਐਲਾਨੀਆਂ ਪ੍ਰਗਟ ਕਰ ਸਕੋ, ਜੀਵਨ ਦੇ ਮੰਦਰ ਵਿੱਚ ਇਹੀ ਕੁਛ ਹੈ, ਇਹੀ ਕੁਛ, ਹੋਰ ਕੁਛ ਵੀ ਨਹੀਂ। ਜੋ ਜੀਵਨ ਦੇ ਮੰਦਰ ਵਿੱਚ ਹੈ ਅਸੀਂ ਬਾਹਰ ਮੰਦਰਾਂ ਵਿੱਚ ਪ੍ਰਗਟ ਕਰਕੇ ਦੱਸ ਰਹੇ ਹਾਂ, ਇਹੀ ਕੁਛ ਹੈ, ਇਹੀ ਕੁਛ ਹੈ। ਖਜੁਰਾਹੇ ਦੇ ਮੰਦਰ, ਕੋਨਾਰਕ ਦੇ ਮੰਦਰ, ਕਾਮ ਦੇ ਮੰਦਰ ਨੇ। ਤੁਹਾਡੇ ਵਿੱਚੋਂ ਕੋਈ ਗਏ ਹੋਣ ਸ਼ਾਇਦ। ਖਜੁਰਾਹਾ ਇੱਕ ਛੋਟਾ ਜਿਹਾ ਕਸਬਾ ਹੈ ਮੱਧ ਭਾਰਤ ਦਾ, ਝਾਂਸੀ ਤੋਂ ਕੋਈ 100 ਮੀਲ ਦੀ ਦੂਰੀ 'ਤੇ ਹੋਵੇਗਾ। ਖਜੁਰਾਹੇ ਦੇ ਨੇੜੇ ਮਹੋਬਾ ਹੈ। ਮੈਨੂੰ ਸਾਲ ਵਿੱਚ ਇੱਕ ਦਫ਼ਾ ਜਾਂ ਕਈ ਦਫ਼ਾ 2 ਸਾਲਾਂ 'ਚ ਇੱਕ ਦਫ਼ਾ ਉੱਥੇ ਜਾਣਾ ਹੁੰਦਾ। ਉੱਥੇ 50-60 ਘਰ ਸਿੰਘਾਂ ਦੇ ਰਹਿੰਦੇ ਨੇ, ਗੁਰਮਤਿ ਸਮਾਗਮ ਕਰਦੇ ਨੇ, 2-4 ਜਥਿਆਂ ਨੂੰ ਨਾਲ ਲੈ ਕੇ ਦੱਸ ਜਾਂਦਾ। ਤਾਂ ਮੈਂ ਇੱਥੋਂ ਖਜੁਰਾਹਾ ਏਅਰਪੋਰਟ 'ਤੇ ਉਤਰ ਜਾਂਦਾ, ਉਹ ਮੈਨੂੰ ਲੈ ਜਾਂਦੇ ਨੇ, ਉੱਥੋਂ 20 ਮੀਲ ਹੈ। 3000 ਆਬਾਦੀ ਦਾ ਇਹ ਕਸਬਾ ਹੈ ਖਜੁਰਾਹਾ, ਬੜੀ ਸੁੰਦਰ ਏਅਰਪੋਰਟ ਹੈ, ਜਦਕਿ ਵੱਡੇ ਵੱਡੇ ਸ਼ਹਿਰਾਂ 'ਚ ਵੀ ਨਹੀਂ ਹੈ। 5 5-star ਹੋਟਲ ਨੇ ਉੱਥੇ, ਛੋਟੇ ਛੋਟੇ ਦਰਜਨਾਂ ਨੇ ਬੇਸ਼ੁਮਾਰ। 3-4 ਪਲੇਨ ਰੋਜ਼ ਬੰਬੇ, ਕਲਕੱਤਾ, ਦਿੱਲੀ ਤੋਂ ਭਰੇ ਹੋ ਜਾਂਦੇ ਨੇ, ਅਪ ਡਾਊਨ ਕਰਦੇ, ਡੇਲੀ ਸਰਵਿਸ। 100-125 ਬੱਸਾਂ, ਟੂਰਿਸਟ ਬੱਸਾਂ ਰੋਜ਼ ਪਹੁੰਚਦੀਆਂ ਨੇ, ਸੈਂਕੜੇ ਟੈਕਸੀਆਂ ਰੋਜ਼ ਪਹੁੰਚਦੀਆਂ ਨੇ। ਕੀ ਦੇਖਣ? ਖਜੁਰਾਹੇ ਦੇ ਮੰਦਰ। ਕੋਈ 300-400 ਏਕੜ ਵਿੱਚ 18 ਮੰਦਰ ਬਣੇ ਹੋਏ ਨੇ, ਕਾਮ ਦੇ ਮੰਦਰ, ਕਾਮ ਦੇ ਚਿੱਤਰ, ਕਾਮ ਦੀਆਂ ਮੂਰਤੀਆਂ। ਰਾਮ ਦੇ ਮੰਦਰ ਨਹੀਂ ਨੇ, ਕਾਮ ਦੇ ਮੰਦਰ ਨੇ, ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ। ਵਾਮ ਮਾਰਗੀਆਂ ਕੋਲ ਤਰਕ ਸੀ, ਅਗਰ ਜੀਵਨ ਮੰਦਰ ਹੈ, ਹਰੀ ਮੰਦਰ ਹੈ, ਇਸ ਮੰਦਰ ਵਿੱਚ ਕਾਮ ਤੋਂ ਬਿਨਾਂ ਹੋਰ ਕੁਛ ਵੀ ਨਹੀਂ, ਕੁਛ ਵੀ ਨਹੀਂ। ਤਾਂ ਅਸੀਂ ਬਾਹਰ ਕਾਮ ਦੇ ਮੰਦਰ ਬਣਾਏ ਨੇ। ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚਲੀ। ਭੈਰੋ ਕਾਲ ਦਾ ਮੰਦਰ ਉਜੈਨ ਦਾ, ਸਾਰਾ ਦਿਨ ਪ੍ਰਸ਼ਾਦ ਪਤਾ ਕਿਸ ਦਾ ਮਿਲਦਾ? ਸ਼ਰਾਬ ਦਾ। ਸਾਰਾ ਦਿਨ ਚੜ੍ਹਦੀ ਕੀ ਉੱਥੇ ਸ਼ਰਾਬ।
ਜਿਵੇਂ ਦਰਬਾਰ ਸਾਹਿਬ ਸੀਸਗੰਜ ਸਾਰਾ ਦਿਨ ਕੜਾਹ ਪ੍ਰਸ਼ਾਦ ਚੜ੍ਹਦਾ, ਉੱਥੇ ਸ਼ਰਾਬ ਚੜ੍ਹਦੀ ਹੈ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ, ਅੱਜ ਦੀ ਕਰ ਰਿਹਾ। ਹੁਣ ਵੀ ਇਹੀ ਕੁਛ। ਕਾਲੀ ਦਾ ਮੰਦਰ ਕਲਕੱਤੇ ਦਾ, ਕੁਮੁਖਿਆ ਦੇਵੀ ਦਾ ਮੰਦਰ ਗੁਹਾਟੀ ਦਾ, ਮਾਸ ਦਾ ਪ੍ਰਸ਼ਾਦ ਮਿਲਦਾ। ਮਾਸ ਸਵੇਰੇ ਸੰਡੇ ਬੱਕਰੇ ਕੱਟੇ ਜਾਂਦੇ ਨੇ, ਖੂਨ ਦਾ ਤਿਲਕ ਲੱਗਦਾ ਦਰਵਾਜ਼ੇ ਨੂੰ, ਮੰਦਰ ਦਾ ਦਰਵਾਜ਼ਾ ਖੁੱਲ੍ਹਦਾ, ਮੂਰਤੀਆਂ ਨੂੰ ਤਿਲਕ ਲੱਗਦਾ, ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਉਂਦੇ ਨੇ। ਇਹ ਅਜੇ ਕੁਛ ਥੋੜ੍ਹੇ ਜਿਹਾ ਅਸਥਾਨ ਮੌਜੂਦ ਨੇ। ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ, ਖਜੁਰਾਹੇ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦੱਬ ਦਿਓ, ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰ ਦੇਣ, ਸਾਡੀ ਅਸੱਭਿਅਤਾ ਨੂੰ ਪ੍ਰਗਟ ਕਰ ਦੇਣ, ਸਾਡੀ ਹੋਂਦ ਠੀਕ ਨਹੀਂ ਪੈ ਪ੍ਰਗਟ ਕਰ ਦੇ, ਦੱਬ ਦਿਓ। ਇਸ ਵਾਸਤੇ ਕਿਹਾ ਸੀ, ਉੱਥੇ ਜਿੰਨਾ ਟੂਰਿਸਟ ਜਾਂਦਾ 80% ਫੋਰਨਰ ਹੈ, ਯੂਰਪ ਦੇ ਲੋਕ ਨੇ, ਅਮੈਰੀਕਾ, ਕੈਨੇਡਾ, ਕੁਝ ਏਸ਼ੀਆ ਦੇ ਮੁਲਕਾਂ ਦੇ ਫੋਰਨਰ ਪਹੁੰਚਦੇ ਨੇ, ਉੱਥੇ ਬੜੀ ਤਾਦਾਦ ਦੇ ਵਿੱਚ ਪਹੁੰਚਦੇ ਨੇ। ਉਸ ਤਰ੍ਹਾਂ ਦਾ ਮੰਦਰ ਹੀ ਕੋਨਾਰਕ ਦੇ 'ਚ ਹੈ, ਉੜੀਸਾ ਦੇ 'ਚ, ਕਾਮ ਦਾ ਮੰਦਰ। ਉਸ ਤਰ੍ਹਾਂ ਦੇ ਕੁਛ ਮੰਦਰ ਤਮਿਲਨਾਡੂ ਦੇ 'ਚ ਵੀ ਨੇ। ਇਹ ਮਹਾਤਮਾ ਗਾਂਧੀ ਨੇ ਕਿਹਾ ਸੀ, ਦੱਬ ਦਿਓ, ਸਾਡੀ ਅਸੱਭਿਅਤਾ ਪ੍ਰਗਟ ਕਰਦੇ ਨੇ, ਸਾਡੀ ਅਸ਼ਲੀਲਤਾ ਪ੍ਰਗਟ ਕਰਦੇ ਨੇ। ਪਰ ਤਾਰਕਿਕ ਲੋਕਾਂ ਨੂੰ ਇਹ ਕੋਈ ਜਵਾਬ ਨਹੀਂ ਹੈ। ਉਹਨਾਂ ਨੇ ਕਿਹਾ, ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤਾਂ ਇਸ ਮੰਦਰ ਵਿੱਚ ਇਸ ਤੋਂ ਬਿਨਾਂ ਹੋਰ ਕੀ ਹੈ, ਹੋਰ ਕੀ ਹੈ? ਜ਼ਬਾਨ ਰਸ ਮੰਗਦੀ ਹੈ, ਅੱਖਾਂ ਰਸ ਮੰਗਦੀਆਂ ਨੇ, ਕੰਨ ਰਸ ਮੰਗਦੇ ਨੇ, ਨਾਸਕਾ ਰਸ ਮੰਗਦੀ ਹੈ, ਖਲੜੀ ਰਸ ਬਣ ਮੰਗਦੀ ਹੈ, ਅਤੇ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ। ਕਿਉਂ ਬਣਾਏ ਨੇ? ਬਣਾਏ ਨੇ ਰਸ ਲੈਣ ਵਾਸਤੇ। ਜੀਵਨ ਮੰਦਰ ਹੈ, ਮੰਦਰ ਵਿੱਚ ਇਹੀ ਕੁਛ ਹੈ, ਇੰਦਰੀਆਂ ਦਾ ਰਸ ਹੈ। ਅਸੀਂ ਇਹੀ ਪ੍ਰੇਰਨਾ ਦਿੰਦੇ ਹਾਂ, ਜੀਵਨ ਦੀ ਮਹਾਨਤਾ ਹੈ, ਇੱਥੇ ਬੜਾ ਪ੍ਰਬਲ ਇੰਦਰੀਆਂ ਦਾ ਰਸ ਹੈ, ਅੱਖਾਂ ਦਾ ਰਸ, ਕੰਨਾਂ ਦਾ ਰਸ, ਨਾਸਕਾ ਦਾ ਰਸ, ਰਸਨਾ ਦਾ ਰਸ, ਖਲੜੀ ਦਾ ਰਸ, ਕੋਈ ਰਸ ਮੁੱਕਦੇ ਨੇ? ਮਹਾਰਸ। ਮੈਂ ਤੁਹਾਨੂੰ ਸੀਮਾ ਦੇ ਵਿੱਚ ਸੁਣਾ ਰਿਹਾ, ਕਿਉਂਕਿ ਸਿੱਖ ਸਮਾਜ ਦੇ ਵਿੱਚ ਇਤਨੀ ਗੱਲ ਖੁੱਲ੍ਹੀ ਹੁੰਦੀ ਨਹੀਂ। ਪਰ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਵਿੱਚ ਮੌਜੂਦ ਹੈ ਅਤੇ ਵਾਮ ਮਾਰਗੀਆਂ ਨੇ ਆਖਿਆ, ਉਹਦੀਆਂ ਲਹਿਰਾਂ ਉਸਦਾ ਸੂਖਸ਼ਮ ਅਸਰ 'ਤੇ ਮੌਜੂਦ ਹੈ। ਅੱਧੇ ਤੋਂ ਜ਼ਿਆਦਾ ਪੰਜਾਬ ਜੋ ਪਤਿਤ ਹੋ ਗਿਆ ਨੌਜਵਾਨ, ਉਹ ਵੀ ਇਹੀ ਤਰਕ ਪੇਸ਼ ਕਰਦੇ। ਚੰਗਿਆਂ ਚੰਗਿਆਂ ਨਾਲ ਮੇਰੀ ਗੱਲ ਹੋਈ ਹੈ, ਜੋ ਬਹੁਤ ਸਿਆਣੇ ਨੇ, ਤੀਕਸ਼ਣ ਬੁੱਧੀ ਰੱਖਦੇ ਨੇ, ਇਹੀ ਕੁਛ ਕਹਿੰਦੇ। ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ, ਕਿਸ ਵਾਸਤੇ ਬਣਾਇਆ? ਚਲੋ ਮੰਨ ਲੈਂਦੇ ਹਾਂ ਪਰਮਾਤਮਾ, ਅਤੇ ਜੀਵਨ ਮੰਦਰ ਹੈ ਔਰ ਰਸ ਹੈ, ਤਾਂ ਰਸ ਫਿਰ ਅੱਖਾਂ ਦਾ ਹੈ, ਕੰਨਾਂ ਦਾ ਹੈ, ਨਾਸਕਾਂ ਦਾ ਹੈ, ਖਲੜੀ ਦਾ ਹੈ, ਰਸਨਾਂ ਦਾ ਹੈ, ਹੋਰ ਕੀ ਹੈ? ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ, ਤਾਂ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਮੰਦਰ ਹੈ। ਭਾਵੇਂ ਕਹੀ ਜਾ ਰਹੇ ਨੇ ਭਗਤ ਰਾਮ ਰਸ ਦਾ ਮੰਦਰ ਹੈ, ਰਾਮ ਦਾ ਮੰਦਰ ਹੈ, ਉਹ ਕਹਿੰਦੇ ਨਹੀਂ, ਕਾਮ ਦਾ ਮੰਦਰ ਹੈ। ਉਹਨਾਂ ਨੇ ਜ਼ਮੀਨ ਦੇ ਉੱਤੇ ਫਿਰ ਕਾਮ ਦੇ ਮੰਦਰ ਬਣਾਏ, ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਮੰਦਰ, ਕਾਮ ਦੇ ਮੰਦਰ। ਕਿਉਂਕਿ ਮੈਂ ਵਿਹਲੇ ਸਮੇਂ ਜਦ ਕਦੇ ਮੈਨੂੰ ਮਿਲ ਜਾਏ, ਵੱਖ ਵੱਖ ਧਰਮਾਂ ਦੀ ਸਟੱਡੀ ਕਰਦਾ ਰਹਿੰਦਾ, ਮੈਂ ਉਹਨਾਂ ਦੇ ਧਰਮ ਗ੍ਰੰਥ ਪੜ੍ਹਦਾ ਰਹਿੰਦਾ। ਵਾਮ ਮਾਰਗੀਆਂ ਦੀ ਵੀ ਮੈਂ ਸਟੱਡੀ ਕੀਤੀ, ਸਿਰਫ ਸਟੱਡੀ ਨਾ ਕੀਤੀ, ਮੈਂ ਉੱਥੇ ਪਹੁੰਚਿਆ ਕੋਨਾਰਕ, ਖਜੁਰਾਹਾ ਮੈਂ ਗਿਆ,
अपने पूरे नाल साथियों नाल मैं कोणारक भी गया। भुवनेश्वर दे कटक दे साडा प्रोग्राम सी ते मैं आखण कोणारक नेड़े है हो के आउंदे काम दे मंदर इंद्रियां दे रस दे मंदर अज भी प्रसाद मिलेगा शराब दा मांस दा अज भी बेशतर मंदरां दे देवदासियां मौजूद ने जिन्हों असी गनका कह सकते हैं वैशिया कह सकते एन टी रामा राव आंध्र प्रदेश दे हो गुजरे मरहूम चीफ मिनिस्टर उन्होंने कानून बना के देवदासी प्रथा नूं आंध्रा दे खत्म किया सी लेकिन महाराष्ट्र दे च मौजूद है तमिल दे च मौजूद है कर्नाटक दे च मौजूद है थोड़ी जिहा मध्य भारत दे च भी मौजूद है ये तो मौजूद है। हुण मैं अर्ज करा सूरज है उदी किरण है किरण दी रोशनी है प्रकाश है प्रकाश जिथे पै रहा है जिसनों प्रगट कर रहा है वह प्रकाश फिर वो है परमात्मा है जीव आत्मा है मन है ए तन है ए तन है। वाम मार्गी कहते ने अगर तन मैला है तो फिर मन भी मैला है मन मैला है तो फिर जीव आत्मा भी मैली है जीव आत्मा मैली है तो परमात्मा भी बेदाग नहीं ग्रहण सूरज नु भी लगता है सूरज नु भी ग्रहण लगता है परमात्मा नु भी ग्रहण लग जाता और परमात्मा ने अगर इसनु मंदिर बनाया है तो फिर एक काम दा मंदिर इदी उन्होंने लंबी चौड़ी अपने ढंग नाल व्याख्या की है। आप सुन के हैरान होवोगे एक ग्रंथ है जो ऋषि वात्स्यायन ने लिखे ऋषि ने लिखे है किसे आम साहित्यकार ने नावल लिखण वाले ने नहीं एक ऋषि ने एक संत ने लिखे है कामसूत्र ऋषि वात्स्यायन ऋषि संत उन्हें अपने ढंग दी जो है व्याख्या की थी है। चलो उसनों भी मैं ना लवा क्यों कुछ कच्चे दिल दे बंदे भी होंदे ने पंजाब दे एक पिंड दी गल ते बांदरों दी संगरांद नूं मैं किधरे उत्थे ही सी फिरोजपुर दे नेड़े ते मैनूं कहन लगे गए जी अज ते फिर संगरांद दा दिहाड़ा है तुसी फिर बादरों दे महीने की कथा करो चंगा ते बादरों दे बारह माह दे च उस महीने दे च एक पंक्ति है हथ मरोड़े तन कपे स्याऊ होवा सेत भरम दी फिर व्याख्या कर दिन पादों है भरम भुलाणिया दूजे लगा है लख सिंगार बनाया कारज नाई खेत मेरी बिरती फिर इस पंक्ति ते रुक गई हथ मरोड़े तन कपे स्याऊ होवा सेत प्राण निकलन लगते ने मुठियां बंद होंदिया ने तन नू कंबड़ी छिड़दी है दंदियां वजदियां ने नाभी खुल जाती है आखिरी प्राण निकल जाता है। ये तन कुमला जाता है स्याओ हो आसे 15 मिनट में बाकी अर्थ ते लाए पौना घंटा में इदी व्याख्या ते लाया बाहर आए ते मैनू चार सज्जन कहन लगे पवित्र संगरांद का दिहाड़ा सी तुसी सारी संगरांद ही खराब करके रख दी मौत की गल सुना के मैनू अजे तक याद है कहिंदे तुसी ते साडी संगरांद खराब कर दी बड़ा पवित्र दिहाड़ा सी बड़ा पवित्र दिहाड़ा सी मौत की गल और नहीं लभी थानू कोई
ਮੈਂ ਕਿਹਾ ਕੀ ਆਖਾਂ ਹੁਣ ਮੈਂ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਰੱਬ ਨੂੰ ਬਾਅਦ ਵਿੱਚ ਕਬੂਲ ਕਰੇ, ਪਹਿਲਾਂ ਮਰਨ ਕਬੂਲ। ਪਰਮਾਤਮਾ ਨੂੰ ਬਾਅਦ ਵਿੱਚ ਕਬੂਲ ਕਰੇ, ਪਹਿਲਾਂ ਮਰਨ ਕਬੂਲ। ਜੀਵਨ ਕੀ ਛਡਾਸ, ਇਤਨੇ ਜ਼ੋਰ ਨਾਲ ਐਸਾ ਸਤਿਗੁਰ ਨੇ ਕਿਉਂ ਕਹਿ ਦਿੱਤਾ ਹੈ? ਕਹਿੰਦੇ ਨੇ ਜਿਸ ਕੰਮ ਵਿੱਚ ਸਾਵਧਾਨੀ ਨਾ ਹੋਵੇ, ਇਕਾਗਰਤਾ ਨਾ ਹੋਵੇ, ਉਸ ਕੰਮ ਨੂੰ ਸਿਰੇ ਚਾੜਨਾ ਬੜਾ ਔਖਾ। ਸਾਵਧਾਨੀ ਨਹੀਂ, ਇਕਾਗਰਤਾ ਨਹੀਂ, ਕੰਮ ਸਿਰੇ ਕੀ ਚੜ੍ਹਨਾ, ਕੰਮ ਵਿਗੜੇਗਾ ਵਿਗੜੇਗਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਬੜੀ ਸਾਵਧਾਨੀ, ਬੜੀ ਇਕਾਗਰਤਾ। ਅਤੇ ਮੈਂ ਇਸ ਨੂੰ ਆਪਣੇ ਢੰਗ ਨਾਲ ਦੇਖਿਆ, ਥੋੜ੍ਹੀ ਜਿਹਾ ਠਹਿਰਾਓ ਰੱਖਣਾ। ਇਕਾਗਰਤਾ ਕਿੱਥੇ ਆਉਂਦੀ ਹੈ, ਸਾਵਧਾਨੀ ਕਿੱਥੇ ਆਉਂਦੀ? ਕੁਝ ਖਤਰਾ ਹੋਵੇ, ਕੁਝ ਖਤਰਾ ਹੋਵੇ, ਉਂਝ ਨਹੀਂ ਆਉਂਦੀ। ਜਿੱਥੇ ਸੜਕ ਟੁੱਟੀ ਫੁੱਟੀ ਹੋਵੇ ਜਾਂ ਪੁੱਲ ਕਮਜ਼ੋਰ ਹੋਵੇ, ਲਿਖਿਆ ਹੁੰਦਾ ਡੇਂਜਰਸ, ਸਾਵਧਾਨ, ਇੱਥੋਂ ਲੰਘੋ। ਬੜੀ ਸਾਵਧਾਨੀ ਨਾਲ ਕੇਅਰਫੁਲੀ ਲਿਖਿਆ ਹੁੰਦਾ। ਅਤੇ ਕੇਅਰਫੁੱਲ ਮਨੁੱਖ ਕਿੱਥੇ ਆਉਂਦਾ? ਪੂਰਨ ਸਾਵਧਾਨ ਕਿੱਥੇ ਆਉਂਦਾ? ਜਿੱਥੇ ਕੋਈ ਖਤਰਾ ਹੋਵੇ ਉਂਝ ਨਹੀਂ ਆਉਂਦਾ, ਨਹੀਂ ਆਉਂਦਾ। ਆਪ ਸਾਰੇ ਸਿਆਣੇ ਆ, ਸਾਵਧਾਨੀ ਵੱਧ ਜਾਂਦੀ ਹੈ ਜਦ ਕੋਈ ਖਤਰਾ ਹੋਵੇ, ਨਹੀਂ ਤਾਂ ਨਹੀਂ ਵੱਧਦੀ। ਇਕਾਗਰਤਾ ਵੱਧ ਜਾਂਦੀ ਹੈ ਜਿੱਥੇ ਕੋਈ ਖਤਰਾ ਹੋਵੇ। ਖਤਰਾ ਨਹੀਂ, ਕੋਈ ਇਕਾਗਰਤਾ ਨਹੀਂ, ਕੋਈ ਸਾਵਧਾਨੀ ਨਹੀਂ। ਨਵੀਂ ਨਵੀਂ ਬੰਦਾ ਸਾਈਕਲ ਚਲਾਉਣ ਸਿੱਖਦਾ ਹੈ, ਬੜਾ ਸਾਵਧਾਨ, ਬੜਾ ਇਕਾਗਰ। ਉਹਨੂੰ ਪਤਾ ਗਿਰਜ ਗਿਆ, ਅੱਡੀ ਬਜ਼ਲੀ ਟੁੱਟੇਗੀ। ਫਿਰ ਉਹਨੂੰ ਚਲਾਉਣ ਦੀ ਜਾਚ ਆ ਗਈ, ਇਸ ਚਲਾਉਣਾ ਸੁਭਾਅ ਦੇ 'ਚ ਹੋ ਗਿਆ। ਹੁਣ ਇਹ ਕੇਅਰਫੁੱਲ ਨਹੀਂ ਹੈ, ਹੁਣ ਇਹ ਸਾਵਧਾਨ ਨਹੀਂ। ਹੁਣ ਤਾਂ ਨਾਲ ਦੇ ਸਾਥੀ ਨਾਲ ਠੱਠਾ ਮਸ਼ਕਰਾ ਕਰੀ ਜਾਂਦਾ, ਨਾਲੇ ਸਾਈਕਲ ਚਲਾਈ ਜਾਂਦਾ, ਕੋਈ ਗੱਲ ਹੀ ਨਹੀਂ। ਸ਼ੁਰੂ ਸ਼ੁਰੂ ਵਿੱਚ ਜਿੱਤ ਕਾਰ ਗੱਡੀ ਚਲਾਉਣਾ ਬੰਦਾ ਸਿੱਖਦਾ, ਪੂਰਾ ਕੇਅਰਫੁੱਲ ਆਉਂਦਾ, ਸਾਵਧਾਨ ਆਉਂਦਾ, ਇਕਾਗਰ ਆਉਂਦਾ। ਉਹਨੂੰ ਪਤਾ ਇਕਾਗਰਤਾ ਨਾ ਹੋਈ, ਸਾਵਧਾਨੀ ਨਾ ਹੋਈ ਤਾਂ ਹੋਇਆ ਐਕਸੀਡੈਂਟ, ਗਈ, ਖਤਰਾ ਖਤਰਾ। ਪਰ ਜਦ ਚਲਾਉਣਾ ਆਦਤ ਬਣ ਜਾਂਦੀ ਹੈ, ਚਲਾਉਣਾ ਸੁਭਾਅ ਬਣ ਜਾਂਦਾ ਹੈ, ਚਲਾਉਣਾ ਆ ਜਾਂਦਾ ਹੈ, ਫਿਰ ਤਾਂ ਗੱਲਾਂ ਬਾਤਾਂ ਵੀ ਕਰੀ ਜਾਂਦਾ, ਟੇਪ ਰਿਕਾਰਡ ਵੀ ਸੁਣੀ ਜਾਂਦਾ, ਗੀਤ ਸੰਗੀਤ ਵੀ ਸੁਣੀ ਜਾਂਦਾ, ਕੀਰਤਨ ਵੀ ਸੁਣੀ ਜਾਂਦਾ, ਗੱਡੀ ਵੀ ਚਲਾਈ ਜਾਂਦਾ। ਹੁਣ ਕੇਅਰਫੁੱਲ ਨਹੀਂ ਹੈ ਗੱਡੀ ਚਲਾਉਣ, ਹੁਣ ਸਾਵਧਾਨੀ ਦੀ ਲੋੜ ਨਹੀਂ ਹੈ, ਕਿਉਂਕਿ ਖਤਰਾ ਹੀ ਕੋਈ ਨਹੀਂ। ਖਤਰੇ ਦੇ ਹਟਦਿਆਂ ਸਾਵਧਾਨੀ ਹਟ ਜਾਂਦੀ ਹੈ, ਖਤਰੇ ਦੇ ਹਟਦਿਆਂ ਇਕਾਗਰਤਾ ਵੀ ਹਟ ਜਾਂਦੀ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੇਤ, ਸਾਵਧਾਨ ਇਕਾਗਰ ਚੇਤ। ਅਤੇ ਇੱਥੇ ਤਰਕ ਖੜੀ ਹੋਵੇਗੀ, ਇੱਥੇ ਤਾਂ ਖਤਰਾ ਤਾਂ ਕੋਈ ਹੈ ਨਹੀਂ, ਵਾਹਿਗੁਰੂ ਵਾਹਿਗੁਰੂ ਕਰਾਂਗੇ, ਉਲਟਾ ਲੋਕ ਉਪਮਾ ਕਰਨਗੇ, ਬਈ ਬੜਾ ਭਗਤ ਹੈ, ਬੜਾ ਪ੍ਰੇਮੀ ਹੈ। ਬਾਣੀ ਦਾ ਜਪ ਕਰਾਂਗੇ, ਲੋਕ ਸਤਸੰਗੀ ਆਖਣਗੇ, ਗੁਰਮੁਖ ਆਖਣਗੇ। ਖਤਰਾ ਤਾਂ ਕੋਈ ਹੈ ਨਹੀਂ, ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ। ਤੋ ਮਨੁੱਖ ਕੇਅਰਫੁੱਲ ਹੋ ਕੇ ਨਾ ਬਾਣੀ ਪੜ੍ਹਦਾ, ਨਾ ਜਪ ਕਰਦਾ, ਨਾ ਤਪ ਕਰਦਾ, ਨਾ ਕੀਰਤਨ ਸੁਣਦਾ, ਨਾ ਕਥਾ ਸੁਣਦਾ। ਬਲਕਿ ਕਈ ਤਾਂ ਮੈਂ ਦੇਖਦਾ ਅੰਮ੍ਰਿਤ ਵੇਲੇ ਕੀਰਤਨ ਵਿੱਚ ਉਂਗਦੇ ਹੀ ਪਏ ਆਉਂਦੇ ਨੇ, ਇੰਝ ਲੱਗਦਾ ਜਿਵੇਂ ਸੌਣ ਵਾਸਤੇ ਹੀ ਆਏ ਨੇ। ਹੈਰਾਨਗੀ ਹੋ, ਕਈਆਂ ਦੇ ਹੱਥ 'ਚ ਗੁਟਕੇ ਵੀ ਆਉਂਦੇ ਨੇ, ਹੱਥੋਂ ਗਿਰ ਜਾਂਦੇ ਨੇ ਜਿਵੇਂ ਸੌ। ਬੰਦਾ ਕੇਅਰਫੁੱਲ ਹੋਵੇ, ਸਾਵਧਾਨ ਹੋਵੇ, ਨੀਂਦ ਆਵੇਗੀ, ਉਹ ਸਾਵਧਾਨੀ। ਅਤੇ ਸਾਵਧਾਨੀ ਖਤਰਾ, ਖਤਰੇ 'ਚ ਨੀਂਦ ਆਉਂਦੀ ਹੈ। ਸੌਂ ਜਾਂਦੇ ਨੇ ਲੋਕ, ਕਈਆਂ ਨੇ ਮੈਨੂੰ ਕਿਹਾ, ਕਹਿੰਦੇ ਗਿਆਨੀ ਜੀ ਕੀ ਕਰੀਏ, ਉੱਠਦੇ ਵੀ ਹਾਂ ਅੰਮ੍ਰਿਤ ਵੇਲੇ। ਪੰਜ ਬਾਣੀਆਂ ਦਾ ਜਪ ਕਰਦੇ ਹਾਂ, ਵਾਹਿਗੁਰੂ ਮੰਤਰ ਦਾ ਜਪ ਕਰਦੇ ਹਾਂ, ਪਰ ਸੁਸਤੀ ਗਹਿਰ ਲੈਂਦੀ ਹੈ, ਨਹੀਂ ਤਾਂ
के करे, नींद आ जाती। मैं इसे ही संबंध च हिंदी दे अखबार नवबार टाइम विच किसे वक्त एक लतीफा पढ़िया सी जोक। एक मरीज डॉक्टर को गया तो जिमें डॉक्टरों का तकिया कलाम आंदा, की तकलीफ है तेनों, की तकलीफ है। कहने लगा डॉक्टर साहब होर तो कोई तकलीफ नहीं, पर की करा नींद नहीं आती, नींद नहीं आती। डॉक्टर कहिंदा भोलिया फिर कानों वक्त जाया कीता ही मेरे को आके जा किसे मंदिर गुरुद्वारे च कथा सुना, आपे तेनों नींद आ जाएगी, जा उत्थे कीर्तन सुना आपे नींद आ जाएगी। हैरानगी हुई, सावधानी नहीं रहिंदी, क्यों खतरा तो कोई है नहीं। उल्टा लोग उपमा कर दें सत्संगी, खतरा तो कोई है नहीं, एकाग्रता नहीं रहती। उल्टा लोग गुरमुख कहते हैं सत्संगी कहते, खतरा तो कोई नहीं। पर हुण मैं दूजा नुकता बयान करना, खतरा है, है, है। और खतरा हर वक्त सिर ते है। धन गुरु तेग बहादुर साहब जी महाराज दे बोल, काल ब्याल जो पर ओ डोले मुख पसारे मीत। तेरे सिर दे उते घूम रहा है काल दा सप, घूम रहा है काल ब्याल, ब्याल सप, काल दा सप, मौत दा सप, समय दा सप। काल ब्याल ज्यों पर ओ डोले मुख पसारे, उन्हें मुंह भी अड़िया हुआ है, मुंह भी खोले हुआ है, मुख पसारे मीत। और ए तू चेते रख आज काल फुन तोहे ग्रस है, अज या कल इन्हें तेनों डंग मारना, मारना। मैं पादरों की संगरान ते किधरे ए भी कह बैठा, कहते आए सी आनंद लैण वास्ते सानू डरा के रख दिते, आए सी पादरों की संगरान मनाण वास्ते निरी विपता गले पा दिती। काल ब्याल ज्यों पर ओ डोले मुख पसारे मीत, आज काल फुन तोहे गरस है, आज या कल इन्हें तेनू डंग मारना। समझ रखो ची, हर वक्त तू इस समझ नू कायम रख, भूल ना जाइए। इस वास्ते गुरु नानक कहिंदे ने पहला मरण कबूल, कबूल। परमात्मा दे ज्ञान तो कोई परमात्मा दे मार्ग ते नहीं चलता। पता है परमात्मा दा ज्ञान कदों मिलता है? जब परमात्मा मिलता उस तो पहले नहीं मिलता, नहीं मिलता। सूरज मिलता है तो प्रकाश मिलता है, उंज नहीं मिलता। भगवान मिलता है तो ज्ञान मिलता है, उंज नहीं मिलता। उंज जिहड़ा ज्ञान होवेगा, अक्षरी ज्ञान होवेगा, उहदे नाल जिंदगी चलती तो है, जिंदगी बदलती कोई नहीं, नहीं बदलती। पढ़िए जेते बरस परस, बरसिए जेते मास, पढ़िए जेती आरजा, पढ़िए जेते सास, नानक लेखे एक गल होर हौमें जकड़ा जा। सब हंकार है ते जक मारना है, गलते इको ही है इकदा जप, गलते इको ही है मौत नू चेते रख। मरना मूला मरना पहला मरण कबूल, ये खतरा तेरे सिर ते हर वक्त मंडरा रहे। धन गुरु नानक देव जी महाराज कहते हैं, मम सर मुए अजराइल गिरफ्ते कस हे चनादाने। तिलंग मल्ला पहला साढ़े विच कहिंदे ने, जब जम आए केस गए पटके, जमाने केसां नू पकड़िया। इस्लाम दे विच कहिंदे ने अजराइल ने पकड़िया, क्योंकि सारा शब्द फारसी दा है। तिलंग मल्ला पहला बड़ा कीमती शब्द है, बहुत कीमती शब्द। गुरु नानक फरियाद भी करते हैं इस शब्द
यक अर्ज गुफ्तम पेश तो दर गोश कुन करतार, गोश कननो कहन, हे करतार नानक एक अर्जोई कर रहे है, पर मैं तेरे कन्ना च करनी है और किधर ने तैनो सुना नहीं है और कोई नहीं, तो ही सुन सकता है। इंज नहीं मैं हवा दे गल नहीं छोड़नी, दरगोश तू अपना कन मेरी तरफ कर, मेरी गल सुन। इस तरह कह रहे हैं, यक अर्ज गुफ्तम पेश तो दरगोश कुन करतार। केवल करतार दे अगों क्यों कर रहे हो, किसे होर जगह नहीं क्यों अर्जोई कर दे। पता सतगुरु की कहने हक्का तू सच है, बाकी तो सब झूठ है। हक्का हक्का सच न कहते, हक्का कबीर कबीर बुजुर्ग न कहते, वड्डे न कहते, आदि न कहते, तू बुजुर्ग है वड्डा है। हक्का कबीर करीम तू, पर तू बख्शिंद बड़ा है, रहमान है, रहीम है, हर वक्त बख्शिश करता है। हक्का कबीर करीम तो बेऐब परवरदेगार, हे प्रभु फिर तेरे विच कोई अवगुण नहीं, तू गुणा दा सागर है, इस करके तेरे अगों अर्जोई करता। और किस दे अगों करा, सब जगह ही अवगुण अवगुण, सब झूठ ही झूठ दा पसारा। तो इस झूठ दे पसारे च मेरी कौन सुनेगा, इस चक्कर च ना पैना कोई सुनदा, कोई भी नहीं सुनदा। यकीन जानो फरियाद रब तो बिना होर कोई भी नहीं सुनदा। सबना की तू आस है मेरे प्यारे, वही सारिया की आस, वही सुनदा, कोई नहीं किसी की सुनदा। इस चक्कर च ना पैना, परमात्मा ही सुनदा, ईश्वर ही सुनदा। क्यों अरजोई करना चाहते, की गल है। साहब कहते मम सर मूहे अजरा ईल गिरफ्ते कस हे चना, मेरे सिर दे केसानो अजरा ईल ने पकड़े। मौत मैनू मिटा देवे, ए प्रभु इस तो पहले मैं तेरे समा जावा, इन जीवन मुक्त कहते। मौत मेरा अंत कर देवे, हे बेअंत उस तो पहले मैं तेरे च लीन हो जावा। इंज ना होवे मेरा अंत हो जाए और बेअंत दी लीनता नसीब ना होवे। बड़ी सोहनी प्रार्थना है, बड़ी गजब दी प्रार्थना है। खतरा हर वक्त मौजूद है। इस वास्ते साहिब कहिंदे ने जप करन लगा है तो पहला मरण कबूल, ये कबूल करके जप करे। तेरे सिर दे उत्ते मंडल आ रही है, ये सप मंडल आ रहा है, अज या कल डंग मारेगा। मैं फिर अर्ज करा, खतरे तो बिना मन सावधान नहीं आता, खतरे तो बिना मन एकागर नहीं आता। हजारा अभ्यासियां दा ये रोज़ कहना है, हर शहर दे च मिलते हैं कि करिए गैने जी बाणी जप देते हैं, मन तो एकागर होंदा है, बैठ देते हाँ कीर्तन दे च मन तो एकागर होंदा है, कर देते हाँ बाणी दा पाठ मन तो एकागर होंदा नहीं। असी मनते हाँ परमात्मा नू, मैं उन्होंने कहने हुंना परमात्मा तो पहले मौत नू मन लो, यही गुरु नानक कहंदे, यही कहंदे, पहला मरण कबूल। जीवन की छड़ास, मौत जीवन नू सुकेड़ देंदी है, शरीर नू खाक राख कर देंदी है, मौत मन नू भी सुकेड़ देंदी, मन दे फैलाव नू भी रोक देंदी है। लोभ हंकार वासना ए भी सब सुकड़ जांदा, मन दा फैलाव भी रुक जांदा। मौत दे भय करके मन दी एकाग्रता बनेगी, जप करके नहीं बनेगी। मैं इस तो ज़्यादा कोई खुली गल नहीं कहना, मैं नहीं पता कई दा हाजमा की है, एवें खामा खा उल्टियाँ करन लग पैण ते ठीक नहीं। मौत दे ज्ञान करके जप दे च एकाग्रता होवेगी, वरना नहीं होवेगी।
ਮੌਤ ਦੇ ਗਿਆਨ ਕਰਕੇ ਮਨੁੱਖ ਚਲੇਗਾ ਪਰਮਾਤਮਾ ਦੇ ਮਾਰਗ 'ਤੇ ਵਰਨਾ ਨਹੀਂ। ਮੌਤ ਦਾ ਗਿਆਨ ਪਹਿਲੇ, ਪਰਮਾਤਮਾ ਦਾ ਗਿਆਨ ਬਾਅਦ ਵਿੱਚ। ਪਰਮਾਤਮਾ ਮਿਲਦਾ ਅਤੇ ਪਰਮਾਤਮਾ ਦਾ ਗਿਆਨ ਮਿਲਦਾ, ਉਸ ਤੋਂ ਪਹਿਲੇ ਨਹੀਂ ਮਿਲਦਾ, ਨਹੀਂ ਮਿਲਦਾ। ਹੋਵੇਗਾ ਗਿਆਨੀ ਹੋਵੇਗਾ, ਬੜਾ ਗਿਆਨ ਹੋਵੇਗਾ, ਸਭ ਅਕਸ਼ਰੀ ਗਿਆਨ ਹੈ। ਇਹਦੇ ਨਾਲ ਜ਼ਿੰਦਗੀ ਚੱਲਦੀ ਹੈ, ਸਮਾਂ ਬਤੀਤ ਹੋ ਸਕਦਾ, ਜ਼ਿੰਦਗੀ ਸਫਲ ਨਹੀਂ ਆਉਂਦੀ, ਨਹੀਂ ਆਉਂਦੀ। ਬੜੇ ਬੜੇ ਪੰਡਿਤ ਮੌਜੂਦ, ਬੜੇ ਬੜੇ ਆਲਮ ਫਾਜ਼ਲ ਮੌਜੂਦ, ਮੌਲਵੀ ਮੌਜੂਦ, ਸਿੱਖ ਜਗਤ ਵਿੱਚ ਬੜੇ ਬੜੇ ਵਿਆਕਰਨ ਦੇ ਪੰਡਿਤ ਮੌਜੂਦ, ਗੁਰਬਾਣੀ ਦੇ ਅਰਥਕਾਰ ਮੌਜੂਦ, ਕੁਛ ਵੀ ਨਹੀਂ ਦੇਖਦਾ। ਮੈਂ ਕਿਸੇ 'ਤੇ ਅਟੈਕ ਨਹੀਂ ਕਰ ਰਿਹਾ। ਇਕਬਾਲ ਕਹਿੰਦਾ, ਮਸਜਿਦ ਤੋਂ ਬਣਾ ਲਈ ਸ਼ਬ ਭਰ ਮੈਂ, ਈ ਮਾਂ ਕੀ ਹਰਾਰਤ ਵਾਲੋਂ ਨੇ, ਮਨ ਆਪਣਾ ਪੁਰਾਨਾ ਪਾਪੀ ਹੈ, ਬਰਸੋਂ ਸੇ ਨਿਮਾਜ਼ੀ ਬਣ ਨਾ ਸਕਾ। ਜ਼ਮੀਨ 'ਤੇ ਤਾਂ ਤੂੰ ਮਸਜਿਦ ਬਣਾ ਲਈ, ਇੱਕ ਰਾਤ ਦੇ 'ਚ ਬਣਾ ਲਈ, ਪਰ 40 ਸਾਲ ਤੋਂ ਨਿਮਾਜ਼ ਪੜ੍ਹ ਰਿਹਾ, ਜ਼ਿੰਦਗੀ ਨੂੰ ਤਾਂ ਤੂੰ ਖੁਦਾ ਦਾ ਰੂਪ ਦੇ ਨਹੀਂ ਸਕਿਆ। ਜੀਵਨ 'ਤੇ ਤੇਰਾ ਖੁਦਾ ਦਾ ਘਰ ਬਣਿਆ ਨਹੀਂ, ਜ਼ਮੀਨ ਦੇ ਉੱਤੇ ਤੂੰ ਖੁਦਾ ਦਾ ਘਰ ਬਣਾ ਲਿਆ, ਜ਼ਿੰਦਗੀ ਤੇਰੀ ਖੁਦਾ ਦਾ ਘਰ ਬਣੀ ਨਹੀਂ। ਜ਼ਮੀਨ ਦੇ ਉੱਤੇ ਮੰਦਰ 'ਤੇ ਤੂੰ 2 ਦਿਨਾਂ 'ਚ ਬਣਾ ਲਿਆ, ਜ਼ਿੰਦਗੀ 'ਤੇ ਹਰੀ ਮੰਦਰ ਬਣ ਨਾ ਸਕੇ। ਜਿਨ੍ਹਾਂ ਦੀ ਬਣ ਜਾਂਦੀ ਉਹਨਾਂ ਨੇ ਕਿਹਾ ਵੀ ਹੈ, ਨਾਮਦੇਵ ਕਹਿ ਰਹੇ ਨੇ, ਦੇਹੀ ਮਹਿਜਿਦ ਮਨ ਮੌਲਾਣਾ ਸਹਿਜ ਨਿਮਾਜ਼ ਗੁਜ਼ਾਰੇ। ਮੇਰੀ ਦੇਹੀ ਮਸਜਿਦ ਬਣ ਗਈ, ਮੇਰਾ ਮਨ ਮੌਲਵੀ ਬਣ ਗਿਆ। ਇਹ ਮੌਲਵੀ ਤੂੰ 5 ਟਾਈਮ ਮਸਜਿਦ 'ਤੇ ਜਾਂਦਾ ਹੋਵੇਗਾ, ਮੈਂ ਹਰ ਵਕਤ ਮਸਜਿਦ ਦੇ 'ਚ ਰਹਿੰਦਾ। ਤੂੰ 5 ਵਕਤ ਨਿਮਾਜ਼ ਪੜ੍ਹਦਾ ਹੋਵੇਗਾ, ਮੈਂ 24 ਘੰਟੇ ਹਰ ਵਕਤ ਨਿਮਾਜ਼ ਪੜ੍ਹਦਾ। ਤੂੰ ਜ਼ਮੀਨ ਦੇ ਉੱਤੇ ਇੱਟਾਂ ਦੀ ਮਸਜਿਦ ਖੜੀ ਕੀਤੀ ਹੈ, ਮੈਂ ਜ਼ਿੰਦਗੀ ਨੂੰ ਹੀ ਮਸਜਿਦ ਬਣਾ ਲਿਆ, ਖੁਦਾ ਦਾ ਘਰ ਬਣਾ ਲਿਆ। ਦੇਹੀ ਮਹਿਜਿਦ, ਇਸ ਤਰ੍ਹਾਂ ਦਾ ਕ੍ਰਾਂਤੀਕਾਰੀ ਇੱਕ ਬੋਲ ਭਗਤ ਪੀਪਾ ਦਾ ਹੀ ਹੈ, ਭਾਵੇਂ ਇੱਕੋ ਹੀ ਹੈ, ਪਰ ਬੜਾ ਕ੍ਰਾਂਤੀਕਾਰੀ ਹੈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਬੂਜੋ ਪਾਤੀ। ਕਾਇਆ ਹੀ ਮੇਰੀ ਮੰਦਰ ਬਣ ਗਈ ਹੈ, ਹਰੀ ਮੰਦਰ ਬਣ ਗਈ ਹੈ। ਹਰੀ ਨਿਰਵੈਰ ਹੈ ਤਾਂ ਮੈਂ ਵੀ ਨਿਰਵੈਰ ਹੋ ਗਿਆ, ਹਰੀ ਨਿਰਭੈ ਹੈ ਤਾਂ ਮੈਂ ਵੀ ਨਿਰਭੈ ਹੋ ਗਿਆ, ਹਰੀ ਪ੍ਰੇਮ ਦਾ ਸਾਗਰ ਹੈ, ਮੈਂ ਵੀ ਪ੍ਰੇਮ ਦਾ ਸਾਗਰ ਹੋ ਗਿਆ। ਜ਼ਮੀਨ 'ਤੇ ਤਾਂ ਹਰੀ ਮੰਦਰ ਬਣ ਗਿਆ, ਮਸਜਿਦ ਬਣ ਗਈ, ਜ਼ਿੰਦਗੀ ਦੇ 'ਚ ਦੁਰਗੰਧ ਵੈਰ ਵਿਰੋਧ ਦੀ ਹੈ, ਹੰਕਾਰ ਦੀ ਹੈ, ਵਾਸ਼ਨਾ ਦੀ ਹੈ। ਗੁਰਦੁਆਰੇ 'ਤੇ ਤੂੰ ਜਾ ਰਿਹਾ ਅਤੇ ਬਣਾ ਵੀ ਲਿਆ, ਪਰ ਤੂੰ ਗੁਰੂ ਦਾ ਰੂਪ ਨਹੀਂ ਬਣ ਸਕਿਆ। ਤੈਨੂੰ ਵੇਖ ਕੇ ਗੁਰੂ ਮਾਣ ਨਾਲ ਆਖ ਸਕੇ, ਖਾਲਸਾ ਮੇਰੋ ਰੂਪ ਹੈ ਖਾਸ, ਇਹ ਤਾਂ ਮੇਰਾ ਆਪਣਾ ਹੀ ਰੂਪ ਹੈ, ਇਹਦੇ ਦਰਸ਼ਨ ਮੇਰੇ ਹੀ ਦਰਸ਼ਨ ਨੇ। ਗੁਰਦੁਆਰੇ ਕਿਉਂ ਜਾਣਦੇ ਹਾਂ? ਤਾਂ ਕਿ ਗੁਰੂ ਦੇ ਦਰਸ਼ਨ ਹੋ ਸਕਣ। ਪਰ ਜਿਹਨੇ ਆਪਣੇ ਆਪ ਨੂੰ ਗੁਰੂ ਵਰਗਾ ਬਣਾ ਲਿਆ, ਉਹਦੇ ਦਰਸ਼ਨ ਪ੍ਰਭੂ ਦੇ ਦਰਸ਼ਨ ਨੇ। ਸੰਤ ਰਾਮ ਮੈਂ ਭੇਦ ਕਿਛ ਨਾ ਹੀ, ਏਕ ਜਨ ਕਈ ਮੈਂ ਲਾਖ ਕਰੋ ਰੀ, ਹਰ ਕਾ ਭਗਤ ਸੋ ਹਰ ਹੀ ਜਿਆ। ਹਰੀ ਦਾ ਭਗਤ ਤੇ ਹਰੀ ਜੈਸਾ, ਪਰਮਾਤਮਾ ਜੈਸਾ ਹੈ। ਔਰ ਤਾਂ ਹੀ ਤਾਂ ਸਾਹਿਬ ਕਹਿੰਦੇ ਨੇ, ਸਿੱਖ ਮੇਰਾ ਹੀ ਰੂਪ ਹੈ। ਅਸੀਂ ਤਾਂ ਹੀ ਅਰਦਾਸ ਦੇ 'ਚ ਸ਼ਬਦ ਐਡ ਕੀਤੇ ਨੇ, ਸਹੀ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਿਆ। ਹੁਣ ਮੈਂ ਆਪਣੇ ਮੂਲ ਵਿਸ਼ੇ 'ਤੇ ਆਵਾਂ। ਮੈਂ ਦੇਖਦਾ ਪਿਆ ਮੈਂ ਪੂਰਾ ਨਹੀਂ ਕਰ ਸਕਿਆ, ਕੋਸ਼ਿਸ਼ ਕਰਾਂਗਾ ਕੱਲ੍ਹ। ਸੂਰਜ ਹੈ, ਉਹਦੀ ਕਿਰਨ ਹੈ, ਪ੍ਰਕਾਸ਼ ਹੈ, ਪ੍ਰਕਾਸ਼ ਜਿੱਥੇ ਪੈ ਰਿਹਾ ਉਹ ਹੈ, ਜਿਸ ਤੋਂ ਚੀਜ਼ ਪ੍ਰਕਾਸ਼ਿਤ ਹੋ ਰਹੀ ਹੈ, ਔਰ ਜੋ ਬਣੀ ਵੀ ਉਸੇ ਹੀ ਪ੍ਰਕਾਸ਼ ਤੋਂ ਹੈ, ਉਹ ਹੈ। ਦੇਖੋ, ਸੂਰਜ ਨਾ ਹੋਵੇ ਤਾਂ ਫਿਰ ਕੁਛ ਵੀ ਨਹੀਂ ਹੋਵੇਗਾ। ਸੂਰਜ ਠੰਡਾ ਪੈ ਜਾਏ, ਅਸੀਂ ਪਹਿਲੇ ਠੰਡੇ ਪੈ ਜਾਵਾਂਗੇ। ਕਹਿੰਦੇ ਨਾ, ਹੱਥ ਪੈਰ ਠੰਡੇ ਹੋ ਗਏ, ਗੱਲ ਖਤਮ। ਪਾਣੀ 'ਤੇ ਪਿਆ ਸਰੀਰ ਦੇ 'ਚ, ਮੁਰਦੇ 'ਚ ਵੀ ਆਉਂਦਾ ਹੈ। ਮਿੱਟੀ ਦੀ ਢੇਰੀ 'ਤੇ ਪਈ ਹੈ, ਅੱਗ ਠੰਡੀ ਹੋ ਗਈ।
ਸਰੀਰ ਦੇ ਅੱਗ ਠੰਡੀ ਹੋ ਗਈ, ਸਰੀਰ ਮੁਰਦਾ ਹੋ ਗਿਆ, ਬ੍ਰਹਿਮੰਡ ਦੇ ਸੂਰਜ ਠੰਡਾ ਹੋ ਜਾਏ, ਸਭ ਕੁਛ ਮੁਰਦਾ ਹੋ ਜਾਏ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਤੋ ਸਭ ਕੁਛ ਸੂਰਜ ਕਰਕੇ, ਸਭ ਕੁਛ ਪਰਮਾਤਮਾ ਕਰਕੇ, ਪਰਮਾਤਮਾ ਫਿਰ ਜੀਵ ਆਤਮਾ ਇਹ ਕਿਰਨ, ਫਿਰ ਮਨ ਪ੍ਰਕਾਸ਼, ਫਿਰ ਇਹ ਤਨ ਜਿੱਥੇ ਪ੍ਰਕਾਸ਼ ਪੈ ਰਿਹਾ। ਤੋ ਮੈਂ ਅਰਜ਼ ਕਰ ਰਿਹਾ ਸੀ, ਤਾਰਕਿਕ ਇਹ ਕਹਿੰਦੇ ਨੇ ਤਨ ਮਹਿਲ ਹੈ, ਮਨ ਮਹਿਲ ਹੈ, ਅਸੀਂ ਨਹੀਂ ਮੰਨ ਸਕਦੇ ਕਿ ਜੀਵ ਆਤਮਾ ਮਹਿਲੀ ਨਹੀਂ ਆਉਂਦੀ। ਮਹਿਲੀ ਹੈ ਜੀਵ ਆਤਮਾ, ਮਹਿਲੀ ਹੈ ਤਾਂ ਫਿਰ ਉਸ ਪਰਮਾਤਮਾ ਨੂੰ ਵੀ ਬੇਦਾਗ ਕਹਿਣ ਦੀ ਲੋੜ ਨਹੀਂ, ਗ੍ਰਹਿਣ ਸੂਰਜ ਨੂੰ ਵੀ ਲੱਗਦਾ। ਬੜੀ ਵੱਡੀ ਤਰਕ ਹੈ, ਇਹ ਵੀ ਮੈਂ ਅਰਜ਼ ਕਰਦਾ। ਬਹੁਤ ਪ੍ਰਬਲ ਦਲੀਲ ਹੈ, ਮੈਂ ਸੰਕੋਚ ਨਾਲ ਕਹਿ ਰਿਹਾ, ਕਿਉਂਕਿ ਇੱਕ ਸੱਜਣ ਮੈਨੂੰ ਬੜੀ ਕਿਰਨਾ ਨਾਲ ਕਹਿ ਰਿਹਾ ਵੀ ਤੁਹਾਨੂੰ ਇਹ ਵਾਮ ਮਾਰਗੀਆਂ ਦੇ ਗ੍ਰੰਥ ਪੜ੍ਹਨ ਦੀ ਕੀ ਲੋੜ ਸੀ, ਤੁਹਾਨੂੰ ਰਿਸ਼ੀ ਵਾਤਸਾਇਨ ਨੂੰ ਪੜ੍ਹਨ ਦੀ ਕੀ ਲੋੜ ਸੀ। ਮੈਂ ਆਖਿਆ ਪੁਰਖਾ, ਪਰਮਾਤਮਾ ਨੇ ਬਗੀਚੇ 'ਚ ਬੜੇ ਫੁੱਲ ਬਣਾਏ ਨੇ, ਬੜੇ ਫੁੱਲ ਬਣਾਏ ਨੇ, ਹਰ ਇੱਕ ਦੀ ਆਪਣੀ ਆਪਣੀ ਮਹਿਕ, ਹਰ ਇੱਕ ਦੀ ਆਪਣੀ ਆਪਣੀ ਖੁਸ਼ਬੂ ਹੈ। ਮਹਾਨ ਹੋਵੇਗਾ ਕਮਲ ਪਰ ਚਮੇਲੀ ਵੀ ਘੱਟ ਨਹੀਂ ਹੈ, ਮਹਾਨ ਹੋਵੇਗਾ ਗੁਲਾਬ ਪਰ ਗੇਂਦੇ ਦੀ ਵੀ ਆਪਣੀ ਗੱਲ ਹੈ, ਉਹਦੀ ਵੀ ਆਪਣੀ ਗੱਲ। ਮੈਂ ਖਮੇ ਸੰਕੋਚੀ ਦਿਮਾਗ ਦਾ ਬੰਦਾ ਹੀ ਨਹੀਂ, ਕਤਾ ਹੀ ਨਹੀਂ। ਹਵਾ ਸਾਰੀ ਜਗ੍ਹਾ 'ਤੇ ਜਾਂਦੀ ਹੈ ਅਤੇ ਹੁਣ ਸਾਨੂੰ ਛੂਹ ਲਿਆ ਅਤੇ ਹੁਣ ਇਹਨੂੰ ਆਖੀ ਹੁਣ ਤੂੰ ਮੁਸਲਮਾਨ ਨੂੰ ਨਾ ਛੂਵੀਂ, ਅਤੇ ਜੇ ਮੁਸਲਮਾਨ ਨੂੰ ਛੂਹ ਕੇ ਆ ਰਹੀ ਹੈ ਫਿਰ ਸਾਨੂੰ ਨਾ ਛੂਵੀਂ, ਤੂੰ ਸਭ ਨੂੰ ਛੂਹਦੀ। ਸੂਰਜ ਦਾ ਚਾਨਣਾ ਸਾਰਿਆਂ ਦੇ ਘਰਾਂ 'ਚ ਜਾਂਦਾ, ਸਾਰਿਆਂ ਦੇ ਘਰਾਂ 'ਚ ਜਾਂਦਾ। ਬਾਰਿਸ਼ ਜਦ ਹੁੰਦੀ ਹੈ ਤਾਂ ਬਾਰਿਸ਼ ਇਹ ਥੋੜ੍ਹੀ ਸੋਚਦੀ ਹੈ ਸੰਤ ਦੇ ਘਰ ਦੇ 'ਚ ਅਤੇ ਬਾਰਿਸ਼ ਕਰਨੀ ਹੈ ਦੂਜਿਆਂ ਦੇ ਘਰ ਦੇ 'ਚ ਨਹੀਂ, ਸਭ ਜਗ੍ਹਾ ਹੁੰਦੀ ਹੈ। ਟੋਇਆਂ 'ਤੇ ਆਉਂਦੀ ਹੈ, ਟਿੱਬਿਆਂ 'ਤੇ ਆਉਂਦੀ ਹੈ, ਮਰੂਥਲ 'ਤੇ ਆਉਂਦੀ ਹੈ, ਜੰਗਲਾਂ ਦੇ 'ਚ ਆਉਂਦੀ ਹੈ, ਸ਼ਹਿਰਾਂ 'ਚ ਆਉਂਦੀ ਹੈ, ਪਹਾੜਾਂ 'ਤੇ ਆਉਂਦੀ ਹੈ। ਪਰਮਾਤਮਾ ਸਰਬ ਸਾਂਝਾ ਹੈ, ਸਰਬ ਸਾਂਝੇ ਨਾਲ ਸੰਕੀਰਣ ਦਿਮਾਗ, ਛੋਟਾ ਦਿਲ ਸੰਬੰਧਿਤ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਤਸ ਵੀ ਬੰਦੇ ਨੂੰ ਮੈਂ ਧਾਰਮਿਕ ਮੰਨਦਾ ਹੀ ਨਹੀਂ ਆਉਂਦਾ, ਤੰਗ ਦਿਲ ਨੂੰ ਮੈਂ ਧਾਰਮਿਕ ਮੰਨਦਾ ਹੀ ਨਹੀਂ ਆਉਂਦਾ। ਮੈਂ ਤਾਂ ਦੇਖਦਾ ਸਿੱਖ ਦੀ ਸਿੱਖ ਨਾਲ ਨਫ਼ਰਤ ਕਰਨਾ। ਖੈਰ ਮੁਖਤਸਰ ਜੋ ਮੈਂ ਅਰਜ਼ ਕਰਾਂ, ਵਾਹ ਮਾਰ ਗਈ ਕਹਿੰਦੇ ਨੇ ਅਸੀਂ ਬੇਦਾਗ ਨਹੀਂ ਮੰਨਦੇ ਪਰਮਾਤਮਾ ਨੂੰ, ਤਨ ਮੈਲ ਹੈ ਅਤੇ ਮਨ ਮੈਲ ਹੈ, ਇਹ ਸਾਰੇ ਤਸਲੀਮ ਕਰਦੇ ਨੇ। ਅਤੇ ਜੇ ਮਨ ਮੈਲ ਹੈ ਤਾਂ ਜੀਵ ਆਤਮਾ ਕਿੱਥੋਂ ਨਿਰਮਲ ਹੋ ਗਈ, ਉਹ ਵੀ ਮੈਲੀ ਹੈ। ਜੀਵ ਆਤਮਾ ਮੈਲੀ ਹੈ ਤਾਂ ਫਿਰ ਪਰਮਾਤਮਾ ਵੀ ਬੇਦਾਗ ਨਹੀਂ, ਗ੍ਰਹਿਣ ਸੂਰਜ ਨੂੰ ਵੀ ਲੱਗਦਾ, ਗ੍ਰਹਿਣ ਸੂਰਜ ਨੂੰ ਵੀ ਲੱਗਦਾ। ਭਾਈ ਗੁਰਦਾਸ ਜੀ ਨੇ ਇਸ ਨੂੰ ਜਿਵੇਂ ਹੱਲ ਕੀਤਾ, ਇੱਕ ਦਲੀਲ ਮੈਂ ਤੁਹਾਡੇ ਸਾਹਮਣੇ ਇਹ ਰੱਖਦਾ, ਬਾਕੀ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਬਾਕੀ ਦਲੀਲਾਂ ਇਹ ਮੈਂ ਤੁਹਾਡੇ ਸਾਹਮਣੇ ਕੱਲ੍ਹ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ, ਕਿਉਂਕਿ ਸਮਾਂ ਹੋ ਗਿਆ। ਇੱਕ ਦਲੀਲ, ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ, ਭਾਂਜਨ ਕੇ ਜੈਸੇ ਕੋ ਦੀਪਕ ਕੇ ਦੁਰਾਏ ਰਾਖੇ, ਮੰਦਿਰ ਮੈਂ ਅਛਤ ਹੀ ਦੂਸਰੋ ਨੇ ਜਾਣੀਏ, ਦੀਪਕ ਦੀ ਪਈਆ ਫੁਨ ਤਾਹੇ ਪ੍ਰਗਾਸ ਕਰੇ, ਹਰੇ ਤਮ ਤਿਮਰ ਉਦੋਤ ਜੋਤ ਠਾਣੀ ਹੈ, ਦੀਵਾ ਜਲ ਰਿਹਾ ਜੋਤ ਜਲ ਰਹੀ ਹੈ। ਔਰ ਇਹ ਜੋਤ ਨਹੀਂ ਕਦੀ ਬੁੱਝਦੀ, ਕਦੀ ਨਹੀਂ ਬੁੱਝਦੀ, ਤਨ ਮਰਦਾ ਹੈ, ਮਨ ਮਰਦਾ ਹੈ, ਜੀਵ ਆਤਮਾ ਨਹੀਂ ਮਰਦੀ, ਪਰਮਾਤਮਾ ਨਹੀਂ ਮਰਦਾ। ਜੀਵ ਆਤਮਾ ਕਿਉਂ ਨਹੀਂ ਮਰਦੀ, ਕਹੋ ਕਬੀਰ ਇਹ ਰਾਮ ਕੀ ਅੰਸ਼, ਇਹ ਰਾਮ ਦੀ ਅੰਸ਼ ਹੈ, ਇਹ ਪਰਮਾਤਮਾ ਦੀ ਅੰਸ਼ ਹੈ, ਨਹੀਂ ਮਰਦੀ।
लेकिन भाई गुरदास दी एक दलील, जोत जल रही है सारे कमरे च चानना है, प्रकाश है, पर जेदा मकान है ना जेदा घर है उन्हें जोत नू पांडे नाल ढक दिता, उपर एक बांडा पा दिता। तो जोत ते जल रही है नहीं बुझी, रोशनी सीमित हो गई, कमरे च अंधेरा हो गया। बांजन के जैसे को दीपक के दुराए राखे, मंदिर में अछत ही दूसरों ने जानिए। शेख साधी कहते ने दीदार में नुमाई, ओ परहेज में कुने बाजार ख्वैश आतिशमा तेज में कुने। ऐ खुदा तू दीदार देना है फिर छुप जाना है, छुप जाना है। दर्शन देना है फिर बुरका कर लेना है, इंज ना कर, इंज ना कर। जद तू इस तरह करदा है दीदार दे के छुप जाना है, साडे वेखण दी तड़प बहुत वध जांदी है ते तू महंगा भी बड़ा हो जाता है। क्योंकि जितना साडा हिरदा तड़पदा है उतना ही तू महंगा हो जाता है। इंज ना कर, इंज ना कर। हुण नंद लाल जो कुछ कहिंदे ने, पहले थोड़ी जिहा मैं उसकी तशरीह, जो कुछ नंद लाल कहना चाहते हैं। कोई ऐसा भी पढ़ता है जो परमात्मा नूं ढक सकता है? गुरबाणी कहती है कोई साजन पर्दा तोरा? ऐसा भी कोई पढ़ता है जिहड़ा परमात्मा नूं ढक देवे? तो फिर पढ़ता वड्डा है, परमात्मा वड्डा नहीं है। फिर बुरका वड्डा है, खुदा वड्डा नहीं है। फिर बुरके की पूजा करिए, खुदा की पूजा करन दी की लोड़ है? बुरके ने खुदा नूं ढक दिता है, पढ़दे ने खुदा नूं ढक दिता है। तो इस तो मतलब होया पढ़दा तो खुदा तो वड्डा चाहिए ता ही खुदा नूं ढकेगा ना, वरना किवें ढकेगा? कहिंदे ने चादर छोटी होवे तो शरीर का कुछ हिस्सा तो फिर लगन रहेगा, बाहर रहेगा। तो पढ़दा वड्डा होवे ता ही सारा शरीर ढकेगा। तो फिर तो पढ़दा वड्डा हो गया, खुदा वड्डा नहीं है। है कोई साजन पर्दा तोरा, ये गुरबाणी का ख्याल है। कोई इस तरह का पर्दा जिहदे च तैनू छुपा देगा? फिर पर्दा वड्डा है, परमात्मा वड्डा नहीं। फिर बुरका वड्डा है, खुदा वड्डा नहीं। तो जी शेख साहब ही आखे फिर क्यों नहीं दिखाई देता? हुणे दिखाई दे रहे असी, हुण नहीं। हुणे उसकी मैनू झलक मिली, हुण नहीं। छुप गया, छुप गया। सूफिया ने इस तरह आख्या है, और सूफी भी कहते हैं, अमीर खुसरो। छुप गए वो साजे हस्ती छेड़ कर, अब तो बस आवाज ही आवाज। खुदा तू झलक दिती ते छुप गए। हुण ते जो मैं अनाहद नाद दी धुनी सुनी, तेरे मिठड़े बोल जड़े सुने, उन्हां दे आसरे ते जी रहे। अब तो बस आवाज ही आवाज है। साधी कहिंदा इंज ना कर, जब तू बुरका कर लैना छुप जाना है, साडा हिरदा तड़पदा रह जाता है। भाई साहब कहिंदे नहीं, इस तरह का कोई पढ़दा नहीं जिहड़ा खुदा नूं छुपा देवे। ते जे साधी तर्क खड़ी करे फिर क्यों नहीं दिखाई दे रहा? मेरी अखां भी खुलियां ने। तो हुण भाई साहब कहिंदे ने, भाई साहब भाई नंद लाल, तौके हम हजा बेखुदी, यार खुश लका चे कुनद। तेरी अखां ते पर्दा पै गया होवेगा, खुदा ते सामने खड़ा है, हाजर नाजर है, जाहर जहूर है के हाजर हजूर है। नहीं दिखाई दे रहा तेनों, तू पर्दे दे च है, वह पर्दे दे च नहीं है। तेरियां अखां बंद ने, वह ते सामने है, जाहर जहूर है के हाजर हजूर है। तौके हम हजा बेखुदी, यार खुश लका चे कुनद। ये पढ़दा, ये बदली, ये मन बन जाता है। और जैसे मन
ਪਰਦਾ ਬਣਦਾ, ਬਦਲੀ ਬਣਦਾ। ਕੋਈ ਕਿਰਨ ਮੈਲੀ ਨਹੀਂ ਆਉਂਦੀ ਅਤੇ ਕੋਈ ਕਿਰਨ ਬੁੱਝਦੀ ਨਹੀਂ। ਕੋਈ ਸੂਰਜ ਨੂੰ ਗ੍ਰਹਿਣ ਨਹੀਂ ਲੱਗਦਾ ਅਤੇ ਕੋਈ ਸੂਰਜ ਦਾਗੀ ਨਹੀਂ ਆਉਂਦਾ। ਲੇਕਿਨ ਮਨ ਮੈਲਾ ਹੋ ਜਾਂਦਾ, ਮਨ ਮੈਲਾ ਹੋ ਜਾਂਦਾ। ਤੋ ਧਰਮ ਦੀ ਮੂਲ ਸਾਧਨਾ ਹੈ, ਹਟਾਓ ਇਸ ਮਨ ਨੂੰ, ਖਤਮ ਕਰੋ। ਫਿਰ ਦੇਹੀ ਵੀ ਤੀਰਥ ਬਣ ਜਾਏਗੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੁੰਗੂ ਕੀ ਕਾਇਆ, ਉਹਦੀ ਕਾਇਆ ਕੇਸਰ ਵਰਗੀ ਹੋ ਜਾਏਗੀ। ਰਤਨਾਂ ਕੀ ਲਲਤਾ, ਉਹਦੀ ਜ਼ਬਾਨ ਹੀਰੇ ਮੋਤੀਆਂ ਨਾਲ ਜੜਤ ਹੋ ਜਾਏਗੀ। ਅਗਰ ਵਾਸ ਤਨ ਸਾਸ, ਉਹਦੇ ਸਵਾਸਾਂ ਵਿੱਚ ਚੰਦਨ ਦੀ ਖੁਸ਼ਬੂ ਹੋ ਜਾਏਗੀ, ਮਹਿਕ ਹੀ ਮਹਿਕ ਹੋ ਜਾਏਗੀ। 68 ਤੀਰਥ ਕਾ ਮੁਖ ਟਿੱਕਾ, ਤਿਤ ਘੱਟ ਮਤ ਵਿਕਾਸ, ਜਿਸ ਦੇ ਅੰਦਰ ਇਹ ਪ੍ਰਕਾਸ਼ ਹੈ, ਖੇੜਾ ਪੈਦਾ ਹੋ ਗਿਆ, ਮਾਨੋ ਉਸਦੇ ਮਸਤਕ ਦੇ ਦਰਸ਼ਨ। 68 ਤੀਰਥਾਂ ਦਾ ਇਸ਼ਨਾਨ ਹੈ, ਉਹ ਤਾਂ ਇਤਨਾ ਪਾਵਨ ਹੋ ਜਾਂਦਾ, ਕਾਇਆ ਇਤਨੀ ਪਾਵਨ ਹੋ ਜਾਂਦੀ, ਇਤਨੀ ਪਵਿੱਤਰ ਹੋ ਜਾਂਦੀ ਹੈ। ਤੋ ਕੀ ਕਰੀਏ, ਖਤਮ ਕਰੋ ਇਸ ਮਨ ਨੂੰ, ਮਿਟਾਓ, ਇਸੇ ਨੂੰ ਮਿਟਾਓ। ਧਰਮ ਦੀ ਸਾਰੀ ਸਾਧਨਾ ਹੈ ਮਨ ਨੂੰ ਮਾਰਨ ਦੀ। ਪ੍ਰਕਿਰਤੀ ਇੱਕ ਦਿਨ ਤਨ ਨੂੰ ਖਤਮ ਕਰੇ, ਸਾਧਨਾ ਕਰਕੇ ਤੂੰ ਮਨ ਨੂੰ ਪਹਿਲੇ ਖਤਮ ਕਰ, ਪਹਿਲੇ ਖਤਮ ਕਰ। ਇਹ ਦੋਵੇਂ ਮਰਨ ਧਰਮਾਂ ਨੇ, ਲੇਕਿਨ ਬਦਕਿਸਮਤੀ ਇਹ ਤਨ ਦੀ ਮੌਤ ਹੋ ਜਾਂਦੀ ਹੈ, ਮਨ ਦੀ ਮੌਤ ਹੁੰਦੀ ਨਹੀਂ। ਤੋ ਇਹ ਮਨ ਫਿਰ ਇਸੇ ਹੀ ਜੀਵ ਆਤਮਾ ਨੂੰ ਅਗਲੇ ਤਨ ਵਿੱਚ ਪਾ ਦਿੰਦਾ। ਕਿਸ ਢੰਗ ਨਾਲ ਪਾਉਂਦਾ, ਇਹ ਸਾਰੀ ਜਿਹੜੀ ਵਿਚਾਰਧਾਰਾ ਕੱਲ੍ਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਅਤੇ ਪੂਰਨ ਪੁਰਖ ਕਿਸ ਨੂੰ ਕਹਿੰਦੇ ਨੇ, ਜਿਹਦੀ ਜੀਵ ਆਤਮਾ ਪਰਮਾਤਮਾ ਚ ਲੀਨ ਹੋ ਗਈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ, ਮਾਨੁਸ਼ ਕਿਸ ਨੂੰ ਕਹਿੰਦੇ ਨੇ, ਮਨੁੱਖ ਕਿਸ ਨੂੰ ਕਹਿੰਦੇ ਨੇ, ਜਿਹਦੀ ਜੀਵ ਆਤਮਾ ਅਜੇ ਤਨ ਦੇ 'ਚ ਹੈ, ਤਨ ਦੇ 'ਚ ਹੈ। ਅਤੇ ਤਨ ਦੇ 'ਚ ਕਿਉਂ ਹੈ? ਗੁਰੂ ਨਾਨਕ ਜਿਸ ਢੰਗ ਨਾਲ ਖੋਲ੍ਹਦੇ ਨੇ, ਮੈਂ ਇਹ ਬਾਕੀ ਖੁਲਾਸਾ ਕੱਲ੍ਹ ਤੁਹਾਡੇ ਸਾਹਮਣੇ ਕਰਾਂਗਾ। ਲੇਕਿਨ ਮੂਲ ਰੂਪ ਵਿੱਚ ਫਿਰ ਅਰਜ਼ ਕਰਦੇ ਹਾਂ, ਤਾਂ ਕਿ ਤੁਹਾਨੂੰ ਚੇਤੇ ਰਹੇ, ਸੂਰਜ ਹੈ, ਉਹਦੀ ਕਿਰਨ ਹੈ, ਫਿਰ ਪ੍ਰਕਾਸ਼ ਹੈ, ਪਰ ਜਿੱਥੇ ਪ੍ਰਕਾਸ਼ ਪੈ ਰਿਹਾ ਉਹ ਹੈ, ਉਹ ਹੈ ਪਰਮਾਤਮਾ ਹੈ, ਜੀਵ ਆਤਮਾ ਹੈ, ਮਨ ਹੈ, ਇਹ ਤਨ ਹੈ। ਤਨ ਤਾਂ ਇੱਕ ਦਿਨ ਮਿਟ ਜਾਏਗਾ। ਅਗਰ ਮਨ ਨਹੀਂ ਮਿਟਿਆ, ਤਾਂ ਮਨ ਨੇ ਇਸ ਜੀਵ ਨੂੰ ਕਿਸੇ ਹੋਰ ਤਨ ਵਿੱਚ ਪਾ ਦੇਣਾ ਹੈ। ਇਹ ਲੰਬਾ ਚੌੜਾ ਖੁਲਾਸਾ ਤੁਛ ਬੁੱਧੀ ਅਨੁਸਾਰ ਕੱਲ੍ਹ ਤੁਹਾਡੇ ਸਾਹਮਣੇ ਰੱਖਣ ਦੀ ਨਿਵਾਣੀ ਕੋਸ਼ਿਸ਼ ਕਰਾਂਗੇ। ਜੋ ਵਿਚਾਰ ਬਣੇ ਆਪ ਜੀ ਦੇ ਸਾਹਮਣੇ ਰੱਖੇ ਨੇ,